जवान धी दे व्याह नूं हले करीब एक साल का ही समा होया सी कि इस दे विचाले ही उसके दुखां दा पहाड़ टुटना शुरू हो गया। एक तो बाद एक मुसीबत उस कुड़ी दे गल पैंदी रही। जदों हुं अपनी माँ नूं आके सब कुछ दसदी सी तां माँ दीआं अक्खां दे विचों हंझू नहीं रुकदे सी। माँ ने दस्या कि किंज बिना प्यो तो ही मैं इस धी का विआह किया। इसके सिर पर प्यो का साया तक नहीं सी, पर फिर भी विआह दे विच कोई कमी नहीं छड्डी गई। उसके भरा ने विआह दे विच इस कुड़ी नूं गड्डी तक दिती सी, पर बाद दे विच भी सहुरा परिवार होर दाज दहेज की मंग लगातार करता रहा। बीते समय तो वह कुड़ी के गहने खोण की कोशिश कर रहा सी। कुड़ी तो कई बार उसके सोने के गहनों की मंग की गई सी। यह भी माँ के वलों दसिया गया कि जो उन्होंने धी गर्भवती हो गई तो उसनों धक्के मारे गए, लिंग की जाँच करवाई गई। जो पता लग्या कि कुड़ी है तो उस तो बाद उसके नाल गाली गलोच भी किया जाण लगा, उसनों घर तो बाहर भी कढ़िया गया। ननाणा समेत पूरे सहुरा परिवार के वलों अजिहा कुकर्म किया गया जिसनों देखण अते सुनण तो बाद किसी देवी रोंगटे खड़े हो जाण। रोंदी कुरलाउंदी यह माँ लोगों ते पुलिस के अगे दुहाई पाती दस रही है कि किंज उसकी धी नूं विआह तो बाद जलील किया जाता सी। उसनों कहा जाता सी कि यह बीमारियां नाल लैके आई है अते उसकी किसी भी बीमारी का इलाज सहुरा परिवार के विच नहीं करवाया जाता सी, अते ना ही उसनों किसी तरह की दवाई दिती जाती सी। पेका परिवार के वलों दसिया गया कि साड़ी धी साडे कोल ही आके दसदी सी कि मैं बीमार हाँ, अते फिर इतों दवाई लैके वह वापस अपने सहुरे घर चली जाती सी। इहो जिहे घर के हालात बने हुए सी कि कुड़ी का जीना मुश्किल किया होया सी। यह दुखद खबर जलालाबाद तो सामने आ रही है जिथे रोंदी कुरलाउंदी माँ के वलों अपने उपर बीती हुई सारी घटना नूं बयान किया गया कि वह एक साल तो किन्ने दुख दर्द अपने अंदर लुको के जीउण रही सी। उसनूं इसे गल का डर सी कि किते उसकी धी दे नाल कुछ गलत ना हो जाए, पर एक साल तीन महीने का समा होया ते अज उन्हां दी धी इस दुनिया दे विच नहीं रही। इस पूरे मामले नूं लैके माँ दे कई रोंगटे खड़े करदे सच नूं बयान किया गया ते नाल ही भरा ने दस्या कि किंज उह औखा हो के अपने भैण दे सहुरा परिवार दे विच खुशियां लियाउण दी कोशिश करदा रहा, पर अज सब कुछ नाकामयाब हो गया। जवान धी दी मृतक दे सामने रखी बैठी इस माँ दे माड़े हालात देखे नहीं जांदे ते इधर सहुरे परिवार ते लग रहे इल्जामां दा सिलसिला लगातार जारी है। इस मौके ते इस कुड़ी दी माँ ते भरा दे नाल गलबात कीती गई है जो कि रोंदे कुरलाउंदे पुलिस तो इंसाफ दी मंग कर रहे ने। तो ये लड़ना पीना इन्हें करता सी एक हफ्ते दे विच सोना मंगदे सी, सोना जेड़ा सी पाया सी ते मेरी धी दा सोना दे दे असी कर्जा लाना है। मेरी धी ने सोना नहीं दिता दे दे नाल इन्ना जुलम करने शुरू करते। व्याह नूं साल एक साल तीन महीने हो गए उन्होंने ਉਦੋਂ ਦਾ ਇੰਨਾ ਪਰੇਸ਼ਾਨ ਸ਼ੁਰੂ ਕਰਤਾ ਮੇਰੀ ਧੀ ਨੂੰ। ਬੱਚਾ ਹੋਣ ਹੋਇਆ ਉਦੋਂ ਨਾਲ ਦੀ ਨਾਲ ਉਹਦੀਆਂ ਭੈਣਾਂ ਕਦੇ ਧੱਕੇ ਮਾਰਦੀਆਂ ਸੀ, ਕਦੇ ਕੁਛ ਕਹਿੰਦੀਆਂ ਸੀ। ਬੱਚਾ ਹੋਣ ਹੋਇਆ ਬੇਟੀ ਹੋਈ ਹੈ। ਹਾਂਜੀ ਬੇਟੀ ਦਾ ਕੋਈ ਨੀ ਪਤਾ ਉਹ ਕਦੇ ਕਿੱਥੇ ਲੈ ਗਏ ਤਾਂ ਪਿਓ ਕੱਲ ਹਸਪਤਾਲ ਹੈ ਮਰਨ ਤੇ ਇਹਨੂੰ ਵੇਖਿਆ ਸੀ ਵੀ ਇਹਨੇ ਨਹੀਂ ਬਚਣਾ। ਇਹ DMC ਆਈਸ ਰੂਮ ਵਿੱਚ ਐਮਰਜੈਂਸੀ 'ਚ ਦਾਖਲ ਸੀ, ਬੱਚੀ ਵੀ ਦਾਖਲ ਸੀ। ਬੱਚੀ ਨੂੰ ਧੱਕੇ ਨਾਲ ਛੁੱਟੀ ਲੈ ਕੇ ਨਿਕਲਿਆ ਸਾਨੂੰ ਪੁੰਨੀ ਉਹਨੇ ਦੱਸਿਆ। 2022 ਨੂੰ ਮਾਰਚ 'ਚ ਵਿਆਹ ਕੀਤਾ ਸੀ ਜੀ, ਜਿਸ ਦੇ ਕਾਰਨ ਵਿਆਹ ਦੇ ਤੀਜੇ ਦਿਨ ਹੀ ਉਹਨਾਂ ਸੋਨਾ ਮੰਗਣ ਲੱਗ ਪਿਆ। ਸੋਨਾ ਦੇ ਨਹੀਂ ਤਾਂ ਤੈਨੂੰ ਅਸੀਂ ਕੁੱਟਮਾਰ ਕਰਾਂਗੇ। ਕੁੱਟਮਾਰ ਦੇ ਨਾਲ ਨਾਲ ਜਦੋਂ ਸੋਨਾ ਮੇਰੀ ਭੈਣ ਨੇ ਨਹੀਂ ਦਿੱਤਾ ਕੁੱਟਮਾਰ, ਮੌਕੇ 'ਤੇ ਇੰਨਾ ਸੋਨਾ ਵੀ ਮੰਗਿਆ, ਜੀਜੇ ਵਾਸਤੇ ਮੁੰਦਰੀਆਂ ਵੀ ਮੌਕੇ 'ਤੇ, ਗੱਡੀ ਕਰੇਟਾ ਮੰਗਦੇ ਸੀ। ਮੇਰੇ ਕੋਲ ਜਿੰਨੀ ਕੋਈ ਮੈਂ ਕਵਿਟ ਦਿੱਤੀ ਹੈ 5 ਲੱਖ ਦੀ। ਹਾਂਜੀ ਉਸ ਬਾਅਦ ਤੋਂ ਜਦੋਂ ਕਦੋਂ ਕਹਿੰਦੇ ਸੀ ਬਿਮਾਰੀ ਗੱਲ ਪਾ ਲਈ, ਜਿਸ ਦੇ ਮੁਤਾਬਿਕ ਮੈਂ ਇਹ ਕਹਿਣਾ ਚਾਹੁੰਦਾ ਵੀ ਮੇਰੀ ਭੈਣ ਦੀ ਮੇਰੇ ਕੋਲ ਪਹਿਲਾਂ ਵਿਆਹ ਤੋਂ ਪਹਿਲਾਂ ਦੀਆਂ ਰਿਪੋਰਟਾਂ ਨੇ, ਉੱਥੇ ਗੰਦਗੀ ਕਰਕੇ ਬਿਮਾਰ ਹੋਈ ਹੈ। ਅਗਸਤ 2022 'ਚ ਬਿਮਾਰ ਹੋ ਗਈ ਸੀ। ਇਹਦੇ ਸਾਰਾ ਪਰਿਵਾਰ ਕਹਿੰਦਾ ਸੀ ਅਸੀਂ ਤਾਂ ਬਿਮਾਰੀ ਗੱਲ ਪਾ ਲਈ, ਅਸੀਂ ਇਹਨੂੰ ਤਲਾਕ ਦੇਣਾ।
ਤੇ ਵੱਡਾ ਭਰਾ ਕਹਿਰ ਕਹਿੰਦਾ ਸੀ ਇਹਨੂੰ ਮੈਂ ਤਲਵਾਰ ਨਾਲ ਵੱਢ ਦੇਣਾ ਮਾਮਲਾ ਜਦੋਂ ਦਾ ਵਿਆਹ ਕੀਤਾ ਉਦੋਂ ਦਾ ਲੜੀ ਜਾਂਦੇ ਨੇ ਜੀ ਅੱਛਾ ਜਦੋਂ ਦਾ ਫਿਰ ਗੁੱਡੀ ਕੁੱਖ ਪੈ ਗਈ ਏ ਇਹਨਾਂ ਨੇ ਕਰਾਇਆ ਸੀ ਚੈੱਕ ਚੁੱਕ ਵੀ ਗੁੱਡੀ ਆਏ ਪੇਟ ਚ ਉਹ ਤੋਂ ਬਾਹਲਾ ਹੀ ਲੜਨ ਲੱਗ ਪਏ ਧੱਕੇ ਮਾਰਤੇ ਨਨਾਣਾ ਨੇ ਕੱਢਣ ਲੱਗ ਪਿਆ ਘਰੋਂ ਬਾਹਰ ਵੀ ਤੈਨੂੰ ਰੱਖਣਾ ਹੀ ਨਹੀਂ ਵੀ ਜਾਂ ਵਾਸ਼ਰੂਮ ਕਰਾ ਤੇ ਜਾਂ ਤੂੰ ਰਹਿਣਾ ਹੀ ਤਾਂ ਧੱਕੇ ਮਾਰ ਮੂਰ ਕੇ ਕੱਢਿਆ ਤੇ ਬਿਮਾਰ ਹੋ ਗਈ ਕੁੜੀ ਬਿਮਾਰ ਹੋ ਗਈ ਤੇ ਬਸ ਉਹ ਛੱਡ ਗਿਆ ਇੱਥੇ ਉਹ ਤੋਂ ਬਾਅਦ ਫਿਰ ਅਸੀਂ ਡਿਪਟੀ ਸਾਹਿਬ ਕੋਲ ਗਏ ਉਹਨਾਂ ਨੇ ਸਮਝਾਇਆ ਸਮਝਵਾ ਫਿਰ ਲੈ ਗਿਆ ਉਹ ਤੋਂ ਬਾਅਦ ਫਿਰ ਕੇ ਛੱਡ ਗਿਆ ਇੱਥੇ ਮਾੜੀ ਬਿਮਾਰ ਹੋਈ ਤੇ ਫਿਰ ਛੱਡ ਗਿਆ ਫਿਰ ਮੇਰਾ ਭਤੀਜਾ ਇਲਾਜ ਕਰਾਉਂਦਾ ਰਿਹਾ ਤੇ ਭਰਜਾਈ ਮੇਰੀ ਪਿਓ ਤਾਂ ਹੈ ਨੀਗਾ ਕੁੜੀ ਦਾ ਉਹ ਤੋਂ ਇਹ ਲੜਨਾ ਪਿੰਨਾ ਇਹਨਾਂ ਕਰਦਾ ਸੀ ਇੱਕ ਹਫ਼ਤੇ ਦੇ ਵਿੱਚ ਸੋਨਾ ਮੰਗਦੇ ਸੀ ਸੋਨਾ ਜਿਹੜਾ ਸੀ ਪਾਇਆ ਸੀ ਤੇ ਮੇਰੀ ਧੀ ਦਾ ਸੋਨਾ ਦੇ ਦੇ ਅਸੀਂ ਕਰਜ਼ਾ ਲਾਣਾ ਹੈ ਮੇਰੀ ਧੀ ਨੇ ਸੋਨਾ ਨਹੀਂ ਦਿੱਤਾ ਤੇ ਇਹਦੇ ਨਾਲ ਇਹਨਾਂ ਜ਼ੁਲਮ ਕਰਨੇ ਸ਼ੁਰੂ ਕਰਤੇ ਵਿਆਹ ਨੂੰ ਸਾਲ ਇੱਕ ਸਾਲ ਤਿੰਨ ਮਹੀਨੇ ਹੋ ਗਏ ਉਹਨੇ ਨੇ ਉਦੋਂ ਦਾ ਇੰਨਾ ਪਰੇਸ਼ਾਨ ਸ਼ੁਰੂ ਕਰਤਾ ਮੇਰੀ ਧੀ ਨੂੰ ਬੱਚਾ ਹੋਣ ਹੋਇਆ ਉਦੋਂ ਨਾਲ ਦੀ ਨਾਲ ਉਹਦੀਆਂ ਭੈਣਾਂ ਕਦੇ ਧੱਕੇ ਮਾਰਦੀਆਂ ਸੀ ਕਦੇ ਕੁਛ ਕਹਿੰਦੀਆਂ ਸੀ ਬੱਚਾ ਹੋਣ ਹੋਇਆ ਬੇਟੀ ਹੋਈ ਹੈ ਹਾਂਜੀ ਬੇਟੀ ਦਾ ਕੋਈ ਨੀ ਪਤਾ ਉਹ ਕਦੇ ਕਿੱਥੇ ਲੈ ਗਏ ਤਾਂ ਪਿਓ ਕੱਲ ਹਸਪਤਾਲ ਏ ਮਰਨ ਤੇ ਇਹਨੂੰ ਵੇਖਿਆ ਸੀ ਵੀ ਇਹਨੇ ਨਹੀਂ ਬਚਣਾ ਇਹ DMC ਆਈਸ ਰੂਮ ਵਿੱਚ ਐਮਰਜੈਂਸੀ ਚ ਦਾਖਲ ਸੀ ਬੱਚੀ ਵੀ ਦਾਖਲ ਸੀ ਬੱਚੀ ਨੂੰ ਧੱਕੇ ਨਾਲ ਛੁੱਟੀ ਲੈ ਕੇ ਨਿਕਲਿਆ ਸਾਨੂੰ ਪੁੰਨੀ ਉਹਨੇ ਦੱਸਿਆ 2022 ਨੂੰ ਮਾਰਚ ਚ ਵਿਆਹ ਕੀਤਾ ਸੀ ਜੀ ਜਿਸ ਦੇ ਕਾਰਨ ਵਿਆਹ ਦੇ ਤੀਜੇ ਦਿਨ ਹੀ ਉਹਨਾਂ ਸੋਨਾ ਮੰਗਣ ਲੱਗ ਪਿਆ ਸੋਨਾ ਦੇ ਨਹੀਂ ਤਾਂ ਤੈਨੂੰ ਅਸੀਂ ਕੁੱਟਮਾਰ ਕਰਾਂਗੇ ਕੁੱਟਮਾਰ ਦੇ ਨਾਲ ਨਾਲ ਜਦੋਂ ਸੋਨਾ ਮੇਰੀ ਭੈਣ ਨੇ ਨਹੀਂ ਦਿੱਤਾ ਕੁੱਟਮਾਰ ਮੌਕੇ ਤੇ ਇੰਨਾ ਸੋਨਾ ਵੀ ਮੰਗਿਆ ਜੀਜੇ ਵਾਸਤੇ ਮੁੰਦਰੀਆਂ ਵੀ ਮੌਕੇ ਤੇ ਗੱਡੀ ਕਰੇਟਾ ਮੰਗਦੇ ਸੀ ਮੇਰੇ ਕੋਲ ਜਿੰਨੀ ਕੋਈ ਮੈਂ ਕਵਿਟ ਦਿੱਤੀ ਏ 5 ਲੱਖ ਦੀ ਹਾਂਜੀ ਉਸ ਬਾਅਦ ਤੋਂ ਜਦੋਂ ਕਦੋਂ ਕਹਿੰਦੇ ਸੀ ਬਿਮਾਰੀ ਗੱਲ ਪਾ ਲਈ ਜਿਸ ਦੇ ਮੁਤਾਬਿਕ ਮੈਂ ਇਹ ਕਹਿਣਾ ਚਾਹਣਾ ਵੀ ਮੇਰੀ ਭੈਣ ਦੀ ਮੇਰੇ ਕੋਲ ਪਹਿਲਾਂ ਵਿਆਹ ਤੋਂ ਪਹਿਲਾਂ ਦੀਆਂ ਰਿਪੋਰਟਾਂ ਨੇ ਉੱਥੇ ਗੰਦਗੀ ਕਰਕੇ ਬਿਮਾਰ ਹੋਈ ਹੈ ਅਗਸਤ 2022 ਚ ਬਿਮਾਰ ਹੋ ਗਈ ਸੀ ਇਹਦੇ ਸਾਰਾ ਪਰਿਵਾਰ ਕਹਿੰਦਾ ਸੀ ਅਸੀਂ ਤਾਂ ਬਿਮਾਰੀ ਗੱਲ ਪਾ ਲਈ ਅਸੀਂ ਇਹਨੂੰ ਤਲਾਕ ਦੇਣਾ ਤੇ ਵੱਡਾ ਭਰਾ ਕਹਿੰਦਾ ਸੀ ਇਹਨੂੰ ਮੈਂ ਤਲਵਾਰ ਨਾਲ ਵੱਢ ਦੇਣਾ ਮਾਮਲਾ ਜਦੋਂ